यूथ कांग्रेस वालों अज लुधियाना के बीजेपी दफ्तर के बाहर घराव किया जा रहा, तुम तस्वीर दिखा दें। सो बीजेपी के कार्यकर्ता ने जोड़े कि घराव कर पहुंचे ने, सो तस्वीर तुम दिखा दें। सो पुलिस नाल हल्की झड़प हो रही है। सो बीजेपी दफ्तर के बाहर घराव कर पहुंचे ने यूथ कांग्रेस के वर्कर। महंगाई के खिलाफ यह प्रदर्शन जोड़ा वा यूथ कांग्रेस के वर्करों वालों किया जा रहा वा। सो यूथ कांग्रेस के लीडर ने आगू ने प्रोटेस्ट कर रहे हैं। योगेश हांडा की अगुवाई में यह प्रोटेस्ट किया जा रहा। सो योगेश हांडा जी तुम तस्वीर अस दिखा रहे हैं। सो महंगाई के खिलाफ यह प्रदर्शन किया जा रहा वा। हथों के अलग अलग तरह के स्लोगन ने, पुलिस रोकने की कोशिश कर रही है। सो पुलिस वालों रोकया जा रहा। उधर बीजेपी के वर्कर भी जोड़े ने प्रोटेस्ट कर रहे हैं। पुलिस वालों बीजेपी दफ्तर की पूरी तरह बैरीकेडिंग की गई है। सो बीजेपी दफ्तर की बैरीकेडिंग की गई। इधर यूथ कांग्रेस के वर्कर प्रोटेस्ट करके अगे वधन की कोशिश कर रहे हैं। पुलिस उन्होंने रोकने की कोशिश कर रही है। लुधियाना अज बीजेपी के दफ्तर के बाहर घराव किया गया कांग्रेसी वर्करों वालों। महंगाई के खिलाफ यह प्रदर्शन किया जा रहा। हाथ के नरेंद्र मोदी का बुत भी है वा। सो पुतला नरेंद्र मोदी का इतने सारे जाना वा। सो यूथ कांग्रेस के वर्कर अगे बढ़ रहे हैं। सो तस्वीर ने यूथ कांग्रेस के वर्कर अगे बढ़ रहे हैं। पुलिस रोक रही उन्होंने, हल्की झड़प पुलिस नाल यूथ कांग्रेस के वर्कर की, पुलिस नाल हल्की झड़प हो रही है। सो तस्वीर ने बीजेपी दफ्तर के बाहर प्रदर्शन किया जा रहा। उधर बीजेपी के कार्यकर्ता भी झंडे लैके प्रदर्शन कर रहे हैं। सो तस्वीर ने सो कांग्रेस के वर्करों को रोकने की कोशिश पुलिस कर रही है, सीधी झड़प। सो बैरीकेड तोड़ के अगे बढ़ रहे हैं। सो तस्वीरें ने बैरीकेडिंग तोड़ दी गई है। यूथ कांग्रेस के वर्करों वालों बैरीकेडिंग तोड़ दी गई है। अगे बढ़िया जा रहा। सो बैरीकेडिंग तोड़ दी गई है। अगे बढ़ रहे हैं यूथ कांग्रेस वर्कर। सो यूथ कांग्रेस वर्कर अगे बढ़ रहे हैं, प्रदर्शन कर रहे हैं। तस्वीर तो नहा रहे हैं। उधर बीजेपी के कार्यकर्ता भी आमने सामने। सो कांग्रेस बीजेपी के कार्यकर्ता आमने सामने प्रदर्शन हो रहा वा यूथ। सो लाठियां मारी गई ने। सो लाठियां मारिया जा रही ने, प्रदर्शन किया जा रहा। तस्वीर ने सो तुम तस्वीर देख रहे हो। सो आमने सामने लाठियां चलाने की कोशिश की गई है। सो ये बीजेपी के कार्यकर्ता, कांग्रेस के कार्यकर्ता आमने सामने होकर प्रदर्शन कर रहे हैं। पुलिस वालों रोकने की कोशिश की जा रही है उन्होंने। सो पुतला वाद में किया गया वा। लुधियाना में प्रदर्शन किया जा रहा वा महंगाई के खिलाफ। यूथ कांग्रेस के वर्कर जोड़े ने वो प्रदर्शन कर रहे हैं। बीजेपी दफ्तर के बाहर घराव किया जा रहा। सो ये बीजेपी के कार्यकर्ता ने, यूथ ने सो भी सामने प्रदर्शन कर रहे हैं। तस्वीर ने जो प्रदर्शन किया जा रहा। सो तो तस्वीर दिखाने की कोशिश करते हैं। पुलिस वालों हल्का लाठी का प्रयोग किया जा रहा। सो प्रदर्शन किया जा रहा आमने सामने। जुत्तियां मारिया जा रही ने। सो पुलिस ड्रोन में निगर रख रही है। पुलिस वालों ड्रोन का प्रयोग किया गया वा। सो एक बार फिर पुलिस वालों बैरीकेडिंग जी लगाई जा रही है। सो देख सकते एक दूसरे से जुत्तियां जड़िया वा वो मारिया गई ने। सो तस्वीर देख रहे हो सीधिया सीधिया।
ਨੇ ਯੂਥ ਕਾਂਗਰਸ ਦੇ ਲੀਡਰ ਸੋਦਰ ਸਾਹਮਣੇ ਬੀਜੇਪੀ ਦੇ ਲੀਡਰ ਨੇ ਕਹਿੰਦੇ ਇਹਨੂੰ ਜੀ ਕੀ ਕਹਿਣਾ ਚਾਹੋਗੇ ਪ੍ਰਦਰਸ਼ਨ ਕਰ ਰਹੇ ਨੇ ਮਹਿੰਗਾਈ ਦੇ ਖਿਲਾਫ ਕਾਂਗਰਸ ਦੇ ਵਰਕਰ ਪ੍ਰਦਰਸ਼ਨ ਕਰ ਰਹੇ ਨੇ ਇਹਦਾ ਪਹਿਨਾ ਮਹਿੰਗਾਈ ਦੇ ਖਿਲਾਫ ਯੂਥ ਕਾਂਗਰਸ ਨੇ ਜਿਹੜਾ ਆਪਾਂ ਨੂੰ ਕਾਰਨ ਕੀਤਾ ਇੰਪਰੂਵਮੈਂਟ ਟੈਸਟ ਦਾ ਗੇਟ ਤੋੜਿਆ ਕਾਂਗਰਸ ਇਹਦੀ ਬਖਲਾ ਗਈ ਹੈ ਘੁਟਾਲਿਆਂ ਦਾ ਇਹਨਾਂ ਦੇ ਘੁਟਾਲੇ ਫੜੇ ਗਏ ਆ ਤਾਂ ਅੱਜ ਪ੍ਰਦਰਸ਼ਨ ਕੀਤਾ ਪਹਿਲਾਂ ਸੁੱਤੇ ਪਏ ਸੀ ਪ੍ਰਦਰਸ਼ਨ ਨੂੰ ਲੈ ਕੇ ਉਦਣ ਸਰਕਾਰ ਦਾ ਗੇਟ ਤੋੜਿਆ ਉਦੋਂ ਕਿੱਥੇ ਸੀ ਚੰਦ ਭਰ ਲੋਕ ਨੇ ਮੂੰਹ ਚੱਕੇ ਆ ਗਏ ਨੇ ਹੁਣ ਆਮਣਾ ਸਾਹਮਣੇ ਆ ਤੁਸੀਂ ਭਾਈ ਸਾਹਿਬ ਅਸੀਂ ਬਿਲਕੁਲ ਪੀਸਫੁਲੀ ਖੜੇ ਆ ਸਾਡਾ ਪੋਟੈਸ ਅਸੀਂ ਆਪਣੇ ਦਫ਼ਤਰ ਬੈਠੇ ਆ ਜੇ ਕੋਈ ਦਫ਼ਤਰ ਦੇ ਉੱਤੇ ਇੱਟ ਮਾਰੂਗਾ ਜਾਂ ਜੁੱਤੀ ਮਾਰੂਗਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਜੁੱਤੀਆਂ ਮਾਰੀਆਂ ਜਾ ਰਹੀਆਂ ਆਪਣੇ ਸਾਹਮਣੇ ਭਾਜੀ ਜਿੱਦਾਂ ਦਾ ਉਹਦਾ ਕਲਚਰ ਹੈ ਜੋੜ ਵਾਲੀ ਪਛਾਣ ਹੈ ਉਹ ਪ੍ਰਦਰਸ਼ਨ ਕਾਫੀ ਤਾਹੀ ਤੋਂ ਕਰ ਰਹੇ ਆ ਕਾਂਗਰਸ ਦਾ ਸ਼ੁਰੂ ਤੋਂ ਇਤਿਹਾਸ ਰਿਹਾ ਗੁੰਡਾਗਰਦੀ ਦਾ ਔਰ ਅੱਜ ਉਹਨਾਂ ਨੇ ਸਾਬਤ ਕਰਤਾ ਗੁੰਡਾਗਰਦੀ ਕਰਕੇ ਔਰ ਸਾਬਤ ਹੋਈ ਉਹਨਾਂ ਦੀ ਗੁੰਡਾਗਰਦੀ ਸੋ ਬਿਲਕੁਲ ਕਹਿ ਰਹੇ ਨੇ ਕਿ ਜੁੱਤੀਆਂ ਜਿਹੜੀਆਂ ਵਾ ਕਾਂਗਰਸ ਦੇ ਵਰਕਰਾਂ ਵੱਲੋਂ ਪਹਿਲਾਂ ਮਾਰੀਆਂ ਗਈਆਂ ਨੇ ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸੋ ਇਹ ਪ੍ਰਦਰਸ਼ਨ ਕੀਤਾ ਗਿਆ ਬੈਰੀਗੇਟਿੰਗ ਤੋੜੀ ਗਈ ਆ ਸੋ ਇਹ ਬੈਰੀਗੇਟਿੰਗ ਤੋੜੀ ਗਈ ਆ ਨਰਿੰਦਰ ਮੋਦੀ ਜਿਹੜਾ ਤਾਨਾਸ਼ਾਹੀ ਰੂਪ ਬਣਾ ਕੇ ਬੈਠਾ ਜਿਹਦੇ ਕੰਨ ਤੇ ਜੂ ਨਹੀਂ ਰੰਗਦੀ ਇਹ ਬੀਜੇਪੀ ਵਾਲੇ ਬੈਠੇ ਆ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਇਹ ਝੂਠੀ ਵਾਹ ਵਾਹੀ ਬਟੋਰਨ ਲਈ ਧਰਨੇ ਲਾਉਂਦੇ ਆ ਇਹ ਜੇ ਧਰਨਾ ਲਾਉਣਾ ਮੋਦੀ ਦੇ ਦਰਾਂ ਤੇ ਜਾ ਕੇ ਲਾਓ ਲੋਕਾਂ ਦੇ ਹਿੱਤ ਦੇ ਵਿੱਚ ਲਾਓ ਜਿਹੜਾ ਅੱਜ ਪੈਟਰੋਲ ਡੀਜ਼ਲ ਦਾ ਰੇਟ 100 ਤੋਂ ਵੱਧ ਹੋ ਗਏ ਰਸੋਈ ਗੈਸ ਦੇ ਜਿਹੜੇ ਰੇਟ 900 ਤੋਂ ਵੱਧ ਹੋ ਗਏ ਜਿਹੜੀਆਂ ਘਰ ਦੇ ਵਿੱਚ ਦਾਲਾਂ ਤੇ ਯੂਜ਼ ਹੋਣ ਵਾਲਾ ਮਹਿੰਗਾ ਹੋ ਗਿਆ ਉਹਨਾਂ ਦੇ ਖਿਲਾਫ ਇਹਨਾਂ ਨੂੰ ਧਰਨਾ ਜੁੱਤੀਆਂ ਮਾਰੀਆਂ ਉੱਤਰ ਜੁੱਤੀਆਂ ਮਾਰੀਆਂ ਇੱਕ ਦੂਜੇ ਵੱਲ ਦੇਖੋ ਬੀਜੇਪੀ ਬੀਜੇਪੀ ਵਾਲੇ ਸਿਰਫ ਔਰ ਸਿਰਫ ਝੋਟੀ ਸ਼ੁਰਤ ਬਟੋਰਨ ਲਈ ਜਿਹੜੇ ਇਹ ਗੱਲਾਂ ਕਰਦੇ ਆ ਇਹਨਾਂ ਨੂੰ ਤੋੜ ਕੇ ਮੂੰਹ ਤੋੜਵਾ ਜਵਾਬ ਦੇਵਾਂਗੇ ਦੇਖੋ ਸ਼ੁਰੂਆਤ ਕਿਹਦੇ ਵੱਲੋਂ ਕੀਤੀ ਗਈ ਸਾਨੂੰ ਕੱਲ ਸ਼ਾਮ ਤੋਂ ਪਤਾ ਲੱਗ ਰਿਹਾ ਇਹਨਾਂ ਕੋਲ ਹੋਰ ਤਾਂ ਕੋਈ ਬਸ ਹੈ ਨਹੀਂ ਇਹ ਸ਼ੁਰੂ ਤੋਂ ਕਹਿ ਰਹੇ ਕੱਲ ਦੇ ਸੁਣੇ ਆ ਰਿਹਾ ਕਿ ਕੱਲ ਆਓ ਤੁਹਾਡੇ ਉੱਥੇ ਜਿਹੜਾ ਤੁਹਾਡਾ ਜਿਹੜਾ ਇੱਟਾਂ ਦੇ ਨਾਲ ਸਵਾਗਤ ਕਰਾਂਗੇ ਸੋ ਇਹੋ ਜਿਹੇ ਮਾਨਸਿਕਤਾ ਵਾਲੇ ਲੋਕ ਜਿਨ੍ਹਾਂ ਦੀ ਨਿਕੰਮੀ ਸਰਕਾਰ ਨੂੰ ਲੁਕਾਉਣ ਵਾਸਤੇ ਜਿਹੜਾ ਕੰਮ ਕਰਦੇ ਆ ਸੋ ਬਿਲਕੁਲ ਇਹ ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਸੋ ਯੂਥ ਕਾਂਗਰਸ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਸੋ ਇੱਕ ਵਾਰ ਫਿਰ ਧੱਕਾ ਮੁੱਕੀ ਹੋਈ ਆ ਯੂਥ ਕਾਂਗਰਸ ਦੇ ਲੀਡਰ ਅੱਗੇ ਵੱਧ ਰਹੇ ਨੇ ਪ੍ਰਦਰਸ਼ਨ ਕੀਤਾ ਜਾ ਰਿਹਾ ਲੁਧਿਆਣਾ ਦੇ ਵਿੱਚ ਅੱਜ ਯੂਥ ਕਾਂਗਰਸ ਦੇ ਲੀਡਰ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ ਮਹਿੰਗਾਈ ਦੇ ਖਿਲਾਫ ਸੋ ਕਹਿ ਰਹੇ ਨੇ ਕਿ ਲਗਾਤਾਰ ਮਹਿੰਗਾਈ ਵੱਧ ਰਹੀ ਹੈ ਉਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਉੱਧਰ ਬੀਜੇਪੀ ਦੇ ਜਿਹੜੇ ਕਾਰਿਆਕਰਤਾ ਨੇ ਲੁਧਿਆਣਾ ਦੇ ਉਹ ਵੀ ਆਮਣੋ ਸਾਹਮਣੇ ਨੇ ਪ੍ਰੋਟੈਸਟ ਕਰ ਰਹੇ ਨੇ ਵਿੱਚ ਪੁਲਿਸ ਸੋ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਦੋਨੇ ਧਿਰਾਂ ਨੂੰ ਸੋ ਦੋਨੇ ਧਿਰਾਂ ਨੂੰ ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਆ ਹਲਕੀ ਝੜਪ ਹੋਈ ਆ ਪੁਲਿਸ ਨੂੰ ਹਲਕੇ ਬਲ ਦਾ ਪ੍ਰਯੋਗ ਕਰਨਾ ਪਿਆ ਵਾ ਸੋ ਜਿਵੇਂ ਕਿਹਾ ਕਿ ਹਲਕੀ ਝੜਪ ਹਲਕਾ ਬਲ ਦਾ ਪ੍ਰਯੋਗ ਕਰਨਾ ਪਿਆ ਪੁਲਿਸ ਨੂੰ ਪਰ ਹਾਲੇ ਵੀ ਯੂਥ ਕਾਂਗਰਸ ਦੇ ਲੀਡਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਸੋ ਬੈਰੀਕੇਡਿੰਗ ਤੋੜੀ ਗਈ ਆ ਜੁੱਤੀਆਂ ਮਾਰੀਆਂ ਗਈਆਂ ਨੇ ਚੱਪਲਾਂ ਤੋਂ ਮਾਰੇ ਆ ਸੋ ਜੁੱਤੀਆਂ ਜਿਹੜੀਆਂ ਵਾ ਬੀਜੇਪੀ ਵੱਲ ਸੁੱਟੀਆਂ ਗਈਆਂ ਨੇ ਸੋ ਬੀਜੇਪੀ ਦੇ ਲੀਡਰ ਕਾਰਿਆਕਰਤਾ ਉਹ ਵੀ ਪ੍ਰਦਰਸ਼ਨ ਕਰ ਰਹੇ ਨੇ
ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪੁਲਿਸ ਵੱਲੋਂ ਕੈਮਰੇ ਵੀ ਜਿਹੜੇ ਨੇ ਸ਼ੋਲਡਰ ਕੈਮਰੇ ਲਗਾਏ ਗਏ ਨੇ, ਨਿਗਰਾਨੀ ਰੱਖੀ ਜਾ ਰਹੀ ਆ, ਇੱਕ ਦੂਸਰੇ 'ਤੇ ਨਿਗਰਾਨੀ ਵੀ ਜਿਹੜੀ ਆ ਰੱਖੀ ਜਾ ਰਹੀ ਆ। ਸੋ ਰੋਕਣ ਦੀ ਕੋਸ਼ਿਸ਼ ਆ, ਸੋ ਛੋਟੀਆਂ ਮਾਰੀਆਂ ਜਾ ਰਹੀਆਂ ਨੇ। ਸੋ ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਆ, ਕਿਉਂਕਿ ਦੋਨਾਂ ਪਾਸਿਓਂ ਜੁੱਤੀਆਂ ਮਾਰੀਆਂ ਜਾ ਰਹੀਆਂ ਨੇ, ਡੰਡੇ ਸੁੱਟੇ ਜਾ ਰਹੇ ਨੇ। ਸੋ ਇਹ ਪ੍ਰਦਰਸ਼ਨ ਦੀਆਂ ਤਸਵੀਰਾਂ ਨੇ, ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਆ। ਸਰ ਸਰ ਕੀ ਕਹਿਣਾ ਚਾਹੋਗੇ ਦੋਨਾਂ? ਸੋ ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਆ, ਹਲੇ ਮਾਮਲੇ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਦੋਨੋਂ ਧਿਰਾਂ ਜਿਹੜੀਆਂ ਆਪਣੇ ਸਾਹਮਣੇ ਨੇ, ਯੂਥ ਕਾਂਗਰਸ ਅਤੇ ਬੀਜੇਪੀ ਦੇ ਕਾਰਿਆਕਰਤਾ ਆਮਣੇ ਸਾਹਮਣੇ ਹੋਏ ਨੇ, ਪ੍ਰਦਰਸ਼ਨ ਕਰ ਰਹੇ ਨੇ। ਸੋ ਤਸਵੀਰਾਂ ਨੇ, ਸੋ ਬੈਠ ਕੇ ਨੇ ਬੀਜੇਪੀ ਆਫਿਸ ਦੇ ਬਾਹਰ, ਧਰਨਾ ਲਗਾ ਦਿੱਤਾ ਵਾ ਇਹਨਾਂ ਨੇ। ਸੋ ਇਹ ਬੀਜੇਪੀ ਦੇ ਕਾਰਿਆਕਰਤਾ ਜਿਹੜੇ ਕਿ ਨਾਅਰੇਬਾਜ਼ੀ ਕਰ ਰਹੇ ਨੇ, ਜਿਵੇਂ ਦੱਸਿਆ ਕਿ ਇੱਕ ਦੂਸਰੇ ਵੱਲ ਚੱਪਲਾਂ ਸੁੱਟੀਆਂ ਜਾ ਰਹੀਆਂ ਨੇ, ਜੁੱਤੀਆਂ ਸੁੱਟੀਆਂ ਜਾ ਰਹੀਆਂ ਨੇ, ਡੰਡੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ। ਸੋ ਦੋਨੋਂ ਧਿਰ ਆਮਣੋ ਸਾਹਮਣੇ ਹੋਏ ਨੇ, ਹਾਲਾਂਕਿ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਬੈਰੀਕੇਡਿੰਗ ਜਿਹੜੇ ਆ ਉਹ ਤੋੜੇ ਗਏ ਨੇ। ਸੋ ਸਮੂਹ ਬੀਜੇਪੀ ਦੀ ਲੀਡਰਸ਼ਿਪ ਅਤੇ ਯੂਥ ਕਾਂਗਰਸ ਦੀ ਲੀਡਰਸ਼ਿਪ ਮੌਕੇ 'ਤੇ ਪ੍ਰੋਟੈਸਟ ਕਰ ਰਹੀ ਆ। ਸੋ ਏਸੀਪੀ ਧਰਮਪਾਲ ਜੀ ਨਾਲ, ਧਰਮਪਾਲ ਜੀ ਦੋਨੋਂ ਧਿਰਾਂ ਆਮਣੇ ਸਾਹਮਣੇ ਕੀ ਕਹਿਣਾ ਚਾਹੋਗੇ? ਇੱਕ ਦੂਜੇ ਦੇ ਖਿਲਾਫ਼ ਨਾਅਰੇਬਾਜ਼ੀ ਕਰ ਰਹੇ ਹਾਂ ਅਸੀਂ, ਇਹਨਾਂ ਨੂੰ ਜਿਹੜਾ ਹੈਗਾ ਰੋਕਿਆ ਹੋਇਆ, ਪੁਲਿਸ ਫੋਰਸ ਦੀ ਮਦਦ ਨਾਲ ਰੋਕਿਆ ਹੋਇਆ, ਲਾਅ ਐਂਡ ਆਰਡਰ ਪੂਰੀ ਕੰਟਰੋਲ ਹੇਠ ਆ, ਕਿਸੇ ਨੂੰ ਵੀ ਕੋਈ ਲਾਅ ਬ੍ਰੇਕ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਸਰ ਇੱਕ ਦੂਸਰੇ ਵੱਲ ਜੁੱਤੀਆਂ ਮਾਰੀ ਜਾ ਰਹੀਆਂ, ਡੰਡੇ ਮਾਰੇ ਜਾ ਰਹੇ, ਇੱਕ ਦੂਜੇ ਕੋਈ ਨਹੀਂ, ਅਸੀਂ ਸਾਡੀ ਫੋਟੋਗ੍ਰਾਫੀ ਹੋ ਰਹੀ ਚੈੱਕ ਕਰ ਰਹੇ ਹਾਂ। ਮਾਹੌਲ ਕਿੱਦਾਂ? ਮਾਹੌਲ ਸ਼ਾਂਤ ਆ ਜੀ ਹੁਣ? ਮਾਹੌਲ ਠੀਕ ਆ। ਸੋ ਇਹ ਧਰਮਪਾਲ ਏਸੀਪੀ ਨੇ ਜਿਹੜੇ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਕਹਿ ਰਹੇ ਨੇ ਕਿ ਦੋਨੇ ਧਿਰਾਂ ਨੂੰ ਸ਼ਾਂਤ ਕਰਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਧਰਨਾ ਸਮਾਪਤ ਕਰਾਉਣ ਦੀ ਜਿਹੜੀ ਅਪੀਲ ਕੀਤੀ ਗਈ ਆ। ਸੋ ਲੁਧਿਆਣਾ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਯੂਥ ਕਾਂਗਰਸ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਜਿਵੇਂ ਕਿ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਲੁਧਿਆਣਾ ਬੀਜੇਪੀ ਆਫਿਸ ਦੇ ਬਾਹਰ ਯੂਥ ਕਾਂਗਰਸ ਦੇ ਵਰਕਰਾਂ ਵੱਲੋਂ ਮਹਿੰਗਾਈ ਦੇ ਖਿਲਾਫ਼ ਇਹ ਪ੍ਰਦਰਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਸੋ ਆਹਮਣੇ ਸਾਹਮਣੇ ਦੋਨੋਂ ਧਿਰਾਂ ਹੋਈਆਂ ਨੇ, ਇੱਕ ਦੂਸਰੇ 'ਤੇ ਚੁੱਕੀਆਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇਹ ਤਸਵੀਰਾਂ ਨੇ, ਸੋ ਇਹ ਕਾਂਗਰਸ ਅਤੇ ਬੀਜੇਪੀ ਦੇ, ਸੋ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸੋ ਇਹ ਟਮਾਟਰ ਮਾਰੇ ਜਾ ਰਹੇ ਨੇ, ਸੋ ਇਹ ਟਮਾਟਰ ਮਾਰੇ ਜਾ ਰਹੇ ਨੇ। ਸੋ ਸੇਬ ਅਤੇ ਟਮਾਟਰ, ਸੋ ਸੇਬ ਅਤੇ ਟਮਾਟਰ ਮਾਰੇ ਜਾ ਰਹੇ ਨੇ, ਇਹ ਤਸਵੀਰਾਂ ਨੇ। ਸੋ ਇਹ ਟਮਾਟਰ, ਸੋ ਇਹ ਦੇਖ ਲਓ ਟਮਾਟਰ ਮਾਰੇ ਜਾ ਰਹੇ ਨੇ, ਜੁੱਤੀਆਂ ਮਾਰੀ ਜਾ ਰਹੀਆਂ ਨੇ। ਸੋ ਡਾਂਗ ਲੈ ਕੇ ਅੱਗੇ ਵਧੇ ਨੇ। ਸੋ ਤਸਵੀਰਾਂ ਨੇ,
ਸੋ ਸਿਰ ਤੇ ਇੱਟ ਲੱਗੀ ਆ ਸੋ ਇੱਟ ਲੱਗੀ ਆ ਸਿਰ ਤੇ ਯੂਥ ਕਾਂਗਰਸ ਦੇ ਵਰਕਰਾਂ ਦੇ ਸਿਰ ਤੇ ਇੱਟ ਲੱਗੀ ਆ ਸੋ ਉਸਨੂੰ ਲੈ ਕੇ ਗਿਆ ਵਾ ਹੋਸਪਿਟਲ ਲੈ ਕੇ ਗਏ ਨੇ ਸੋ ਇੱਟ ਇੱਟ ਜਿਹੜੀ ਆ ਮਾਰੀ ਗਈ ਆ ਇੱਕ ਦੂਸਰੇ ਦੇ ਕਾਂਗਰਸ ਦੇ ਵਰਕਰ ਦੇ ਇੱਟ ਲੱਗੀ ਆ ਸੋ ਤਸਵੀਰਾਂ ਨੇ ਇੱਕ ਦੂਸਰੇ ਵੱਲ ਪੱਥਰ ਮਾਰੇ ਜਾ ਰਹੇ ਨੇ ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਸੋ ਪੱਥਰ ਨੇ ਇੱਕ ਦੂਸਰੇ ਵੱਲ ਮਾਰੇ ਜਾ ਰਹੇ ਨੇ ਸੋ ਤੁਸੀਂ ਦੇਖ ਸਕਦੇ ਹੋ ਸੋ ਇਹ ਪੱਥਰ ਮਾਰੇ ਜਾ ਰਹੇ ਇੱਟਾਂ ਮਾਰੀਆਂ ਜਾ ਰਹੀਆਂ ਨੇ ਸੋ ਇੱਟਾਂ ਮਾਰੀਆਂ ਜਾ ਰਹੀਆਂ ਨੇ ਸੋ ਤਸਵੀਰਾਂ ਨੇ ਇੱਕ ਦੂਸਰੇ ਤੇ ਇੱਟਾਂ ਮਾਰਦੇ ਨੇ ਸੋ ਇੱਕ ਦੂਸਰੇ ਤੇ ਇੱਟਾਂ ਮਾਰੀਆਂ ਜਾ ਰਹੀਆਂ ਨੇ ਤਸਵੀਰਾਂ ਨੇ ਸੋ ਯੂਥ ਕਾਂਗਰਸ ਤੇ ਬੀਜੇਪੀ ਦੇ ਵਰਕਰ ਇੱਕ ਦੂਸਰੇ ਨੂੰ ਇੱਟਾਂ ਮਾਰ ਰਹੇ ਨੇ ਪਥਰਾਵ ਦੀ ਸਥਿਤੀ ਪੈਦਾ ਹੋ ਗਈ ਆ ਸੋ ਇਹ ਪਥਰਾਵ ਦੀ ਸਥਿਤੀ ਪੈਦਾ ਹੋਈ ਆ ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੋ ਸਥਿਤੀ ਪਥਰਾਵ ਦੀ ਸਥਿਤੀ ਪੈਦਾ ਹੋ ਗਈ ਆ ਪੁਲਿਸ ਵੱਲੋਂ ਹਲਕਾ ਲਾਠੀ ਚਾਰ ਸੋ ਯੂਥ ਕਾਂਗਰਸ ਦੇ ਲੀਡਰ ਸੋ ਇਹ ਪੱਥਰ ਮਾਰੇ ਜਾ ਰਹੇ ਨੇ ਇੱਕ ਦੂਸਰੇ ਤੇ ਸੋ ਇਹ ਤਸਵੀਰਾਂ ਨੇ ਇੱਕ ਦੂਸਰੇ ਦੇ ਪੱਥਰ ਸੋ ਇੱਕ ਦੂਸਰੇ ਤੇ ਪੱਥਰ ਮਾਰੇ ਜਾ ਰਹੇ ਨੇ ਤਸਵੀਰਾਂ ਨੇ ਸੋ ਤਸਵੀਰਾਂ ਨੇ ਯੁਗੇਸ਼ ਜੀ ਇੱਕ ਦੂਸਰੇ ਪੱਥਰ ਮਾਰੇ ਜਾ ਰਹੇ ਨੇ ਤੁਹਾਡੇ ਸਾਹਮਣੇ ਬੀਜੇਪੀ ਵਾਲੇ ਉੱਤੋਂ ਦੀ ਖੜੇ ਹੋ ਕੇ ਥੱਲੇ ਸਾਡੇ ਯੂਥ ਦੇ ਉੱਤੇ ਪੱਥਰ ਗਲਾ ਰਹੇ ਆ ਇੱਕ ਦਾ ਸਿਰ ਪੱਟ ਗਿਆ ਇੱਕ ਦੀ ਨੱਕ ਪੱਟ ਗਿਆ ਇਹਨਾਂ ਦੇ ਖਿਲਾਫ਼ ਪਰਚਾ ਦਰਜ ਕਰਾਵਾਂਗੇ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ ਤੁਹਾਡੇ ਵੱਲੋਂ ਵੀ ਬਰਾਬਰ ਜਵਾਬ ਦਿੱਤਾ ਗਿਆ ਜਦੋਂ ਪਹਿਲਾਂ ਉਹਨਾਂ ਨੇ ਸਾਡੇ ਮੰਡੇ ਦਾ ਸਿਰ ਪਾੜਤਾ ਸੋ ਇਹ ਤਸਵੀਰਾਂ ਤੁਹਾਨੂੰ ਜਿਵੇਂ ਕਿ ਦਿਖਾ ਰਹੇ ਇੱਕ ਦੂਸਰੇ ਤੇ ਪਥਰਾਵ ਕੀਤਾ ਜਾ ਰਿਹਾ ਵਾ ਸੋ ਲੁਧਿਆਣਾ ਦੇ ਕਾਂਗਰਸ ਔਰ ਬੀਜੇਪੀ ਆਮਨੋ ਸਾਹਮਣੇ ਨੇ ਇੱਕ ਦੂਸਰੇ ਤੇ ਪਥਰਾਵ ਕੀਤਾ ਵਾ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਜੁੱਤੀਆਂ ਮਾਰੀਆਂ ਗਈਆਂ ਨੇ ਪਥਰਾਵ ਹੋਇਆ ਵਾ ਟਮਾਟਰ ਮਾਰੇ ਗਏ ਨੇ ਇੱਕ ਦੂਸਰੇ ਵੱਲ ਸੋ ਇਹ ਪੱਥਰ ਮਾਰੇ ਗਏ ਨੇ ਡਾਂਗਾ ਮਾਰੀ ਗਈਆਂ ਨੇ ਟਮਾਟਰ ਜਿਹੜੇ ਨੇ ਮਾਰੇ ਗਏ ਨੇ ਸੋ ਕੀ ਬੇਬੀ ਜੀ ਕੀ ਗੱਲ ਕਰੋਗੇ ਪਥਰਾਵ ਕੀਤਾ ਗਿਆ ਇੱਕ ਦੂਸਰੇ ਵੱਲ ਪਥਰਾਵ ਹੋਇਆ ਵਾ ਤੁਸੀਂ ਦੇਖ ਲਓ ਕਾਂਗਰਸ ਦੇ ਗੁੰਡੇ ਅੱਜ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਆ ਕੇ ਬਾਹਰ ਚੱਪਲਾਂ ਸੁੱਟੀਆਂ ਜਾ ਰਹੀਆਂ ਨੇ ਸਾਡੇ ਤੇ ਪੱਥਰ ਵੱਜ ਰਹੇ ਨੇ ਔਰ ਪੁਲਿਸ ਸ਼ਰੇਆਮ ਦੇਖ ਰਹੀ ਹੈ ਔਰ ਪੁਲਿਸ ਜਿਹੜੀ ਹੈ ਸ਼ਰੇਆਮ ਆਪ ਕਰਵਾ ਰਹੀ ਹੈ ਮੈਂ ਕਮਿਸ਼ਨਰ ਸਾਹਿਬ ਨੂੰ ਕਹਿੰਦਾ ਜਿਹੜੇ ਪੁਲਿਸ ਦੇ ਇਹਨਾਂ ਦੇ ਨੱਦ ਪਾਓ ਔਰ ਇਹਨਾਂ ਗੁੰਡਿਆਂ ਦੇ ਨੱਦ ਪਾਓ ਨਹੀਂ ਤੇ ਭਾਰਤੀ ਜਨਤਾ ਪਾਰਟੀ ਬਹੁਤ ਵੱਡਾ ਅੰਦੋਲਨ ਕਰੇਗੀ ਸੋ ਇੱਕ ਦੂਸਰੇ ਦੇ ਵੱਲੋਂ ਧਿਰਾਂ ਵੱਲੋਂ ਮੰਗ ਕੀਤੀ ਗਈ ਹੈ ਪਰਚੇ ਦਰਜੇ ਕੀਤੇ ਜਾਣ ਸੋ ਜੋ ਪਥਰਾਵ ਕੀਤਾ ਵਾ ਇੱਕ ਦੂਸਰੇ ਨੇ ਸੋ ਦੋਨੇ ਪਾਸੋਂ ਕਿਹਾ ਗਿਆ ਕਿ ਇੱਕ ਦੂਸਰੇ ਧਰਮਬਾਜੀ ਪਥਰਾਵ ਹੋਇਆ ਵਾ ਕੀ ਕਹਿਣਾ ਚਾਹੋਗੇ ਪੁਲਿਸ ਮੀਡੀਆ ਤੋਂ ਹੁਣ ਦੂਰੀ ਬਣਾਈ ਹੋਈ ਆ ਪਥਰਾਵ ਦੀ ਸਥਿਤੀ ਕੀਤੀ ਆ ਟਕਰਾਵ ਹੋਇਆ ਵਾ ਪਥਰਾਵ ਹੋਇਆ ਵਾ ਡਾਂਗਾਂ ਮਾਰੀਆਂ ਗਈਆਂ ਇੱਕ ਦੂਸਰੇ ਵੱਲ ਹਲਕੀਆਂ ਸੱਟਾਂ ਆਈਆਂ ਨੇ ਸੋ ਜਿਵੇਂ ਕਿ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਬੀਜੇਪੀ ਦਫ਼ਤਰ ਦੇ ਬਾਹਰ ਕਾਂਗਰਸੀ ਵਰਕਰਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ
सो पथराव जो वा एक दूसरे वाल होया वा पत्थर मारे गए हैं टमाटर मारे गए हैं सोटियां मारिया गई चप्पल मारिया गई ने सो हूँ स्थिति जी नाजुक बनी गई है पुलिस मामला सुलझाने की कोशिश कर रही है सो हाले भी टकराव की स्थिति तुम दिखा दें बनी हुई है सो तस्वीर ने लुधियाना घंटाघर चौंक बीजेपी दफ्तर के बाहर अज यूथ कांग्रेस वालों महंगाई के खिलाफ प्रदर्शन किया जा रहा है सो एक दूसरे से पत्थर मारे गए हैं और एलीगेशन लगा रहे हैं कि शुरुआत उधरों हुई है सो तस्वीर दोनों पासों शुरुआत की गई है पत्थर मारे गए हैं एक दूसरे को पुलिस बीजेपी ने एलीगेशन लगाया कि पुलिस नाल मिल के यूथ कांग्रेस के वर्करा वालों है जो पत्थर साढ़े ते मारे गए ने सो हले फिर पत्थर एक बार फिर पत्थर मारे जा रहे हैं सो एक बार फिर पत्थर मारे गए ने पुलिस वालों गिरफ्तार करने की कोशिश की जा रही है पुलिस वालों हल्की डांग का प्रयोग किया गया वा सो तस्वीर तुम देख रहे हो लगातार पथराव एक दूसरे वाल किया जा रहा वा सो लॉ एंड ऑर्डर की स्थिति खराब होती जा रही है पथराव किए गई हैं कई सट्टा लगिया ने सिर फटे ने सो कई सिर फटे ने सोए एक होर वर्कर इंजर्ड होया वा क्योंकि लगातार पथराव हो रहा वा शिवपुरी मंडल अध्यक्ष यशपाल वर्मा मेरे सिर दे कांग्रेस वाले ने इट मारी है बहुत जबरदस्त यशपाल वर्मा शिवपुरी मंडल अध्यक्ष सिर से सट लगी है खून निकलिया वा तस्वीर नहीं दिखा सकते असं ब्लड दियां सो तस्वीर नहीं दिखा सकते असं ब्लड दियां सो पुलिस वालों कब्जे च किए गई ने डांगा सो पुलिस वालों सोटियां जी कब्जे लिखी गई ने झंडे कब्जे ही लै लिते गए कांग्रेस के सो कांग्रेस के वर्कर उपर छत पहुंच गए ने पुल के उत्ते पहुंच गए ने कांग्रेस वर्कर उपरों उपरों फिर पथराव करने की स्थिति सो कांग्रेस के वर्कर उपर पहुंच गए ने सो उपर पहुंच गए ने उत्तों पथराव करने की कोशिश की जा रही है सो कांग्रेस के वर्कर एक बार फिर पुल के उपर चढ़ गए ने उतों की पत्थर मारन की कोशिश की जा रही है